ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੇ ਤੁਸੀਂ ਨਵੇਂ ਯੂਟਿਊਬਰ ਹੋ ਤਾਂ YouTube ਸਟੂਡੀਓ ਤੁਹਾਡਾ ਕੰਟਰੋਲ ਰੂਮ ਹੈ। ਇੱਥੋਂ ਤੁਸੀਂ ਆਪਣੇ ਚੈਨਲ ਦੀ ਹਰ ਐਕਟੀਵਿਟੀ ਨੂੰ ਮੈਨੇਜ ਕਰ ਸਕਦੇ ਹੋ। ਆਓ ਵੇਖੀਏ ਕਿ YouTube ਸਟੂਡੀਓ ਨੂੰ ਸਹੀ ਢੰਗ ਨਾਲ ਕਿਵੇਂ ਵਰਤਣਾ ਹੈ। YouTube ਸਟੂਡੀਓ ਕੀ ਹੈ? YouTube ਸਟੂਡੀਓ ਇੱਕ ਡੈਸ਼ਬੋਰਡ ਹੈ ਜਿੱਥੇ ਤੁਸੀਂ ਆਪਣੀ ਵੀਡੀਓਜ਼, ਰੈਵਨਿਊ ਅਤੇ ਹੋਰ ਬਹੁਤ ਕੁਝ ਦੇਖ ਸਕਦੇ ਹੋ। ਇਹ ਮੋਬਾਈਲ ਐਪ ਅਤੇ ਡੈਸਕਟਾਪ ਦੋਵਾਂ ਤੇ ਅਵੇਲੇਬਲ ਹੈ। ਡੈਸ਼ਬੋਰਡ ਓਵਰਵਿਊ। ਜਦੋਂ ਤੁਸੀਂ ਖੋਲਦੇ ਹੋ ਸਭ ਤੋਂ ਪਹਿਲਾਂ ਤੁਹਾਨੂੰ ਡੈਸ਼ਬੋਰਡ ਦਿਖਦਾ ਹੈ। ਇੱਥੇ ਤੁਸੀਂ ਵੇਖ ਸਕਦੇ ਹੋ ਤੁਹਾਡੀ ਨਵੀਂ ਵੀਡੀਓ ਦਾ ਪ੍ਰੀਵਿਊ, ਰੀਅਲ ਟਾਈਮ ਵਿਊਜ਼, ਐਨਾਲਿਟਿਕਸ, ਲੇਟੈਸਟ ਕਮੈਂਟਸ, YouTube ਨਿਊਜ਼ ਐਂਡ ਅਪਡੇਟ। ਕੰਟੈਂਟ ਟੈਬ ਵਿੱਚ ਤੁਹਾਡੀਆਂ ਸਾਰੀ ਵੀਡੀਓਜ਼ ਦੀ ਲਿਸਟ ਮਿਲਦੀ ਹੈ। ਇੱਥੋਂ ਤੁਸੀਂ ਵੀਡੀਓਜ਼ ਐਡਿਟ, ਡਿਲੀਟ, ਵਿਜ਼ਿਬਿਲਟੀ ਚੇਂਜ ਜਾਂ ਥੰਬਨੇਲ ਅਪਡੇਟ ਕਰ ਸਕਦੇ ਹੋ। ਪਲੱਸ ਟੈਗ, ਡਿਸਕ੍ਰਿਪਸ਼ਨ, ਕਾਰਡ ਐਂਡ ਸਕਰੀਨ ਵੀ ਐਡ ਕਰ ਸਕਦੇ ਹੋ। ਐਨਾਲਿਟਿਕਸ ਟੈਬ ਇਹ ਸਭ ਤੋਂ ਮਹੱਤਵਪੂਰਨ ਟੈਬ ਹੈ। ਇੱਥੋਂ ਤੁਹਾਨੂੰ ਸਭ ਪਤਾ ਲੱਗੇਗਾ ਕਿ ਕਿਹੜੀ ਵੀਡੀਓ ਚੰਗੀ ਚੱਲ ਰਹੀ ਹੈ, ਵਿਊਜ਼ ਕਿੱਥੋਂ ਹਨ, ਵਾਚ ਟਾਈਮ ਕਿੰਨਾ ਹੈ, ਸਬਸਕ੍ਰਾਈਬਰਸ ਵਧ ਰਹੇ ਹਨ ਜਾਂ ਘਟ ਰਹੇ ਹਨ, ਰੈਵਨਿਊ ਕਿੰਨਾ ਆ ਰਿਹਾ ਹੈ, ਜੇ ਮੋਨੇਟਾਈਜ਼ਡ ਹੈ ਤੁਹਾਡਾ ਚੈਨਲ। ਕਮਿਊਨਿਟੀ ਟੈਬ ਇੱਥੋਂ ਤੁਸੀਂ ਸਾਰੇ ਕਮੈਂਟਸ ਦੇਖ ਸਕਦੇ ਹੋ, ਰਿਪਲਾਈ ਕਰ ਸਕਦੇ ਹੋ ਜਾਂ ਪਿਨ ਵੀ ਕਰ ਸਕਦੇ ਹੋ। ਜੇ ਕੋਈ ਕਮੈਂਟਸ ਆਫੈਂਸਿਵ ਹੋਵੇ, ਹਾਈਡ ਜਾਂ ਰਿਪੋਰਟ ਕਰ ਸਕਦੇ ਹੋ। ਕਸਟਮਾਈਜ਼ੇਸ਼ਨ ਟੈਬ ਇੱਥੇ ਤੁਸੀਂ ਚੈਨਲ ਦਾ ਲੌਕ ਬਦਲ ਸਕਦੇ ਹੋ, ਬੈਨਰ ਇਮੇਜ, ਚੈਨਲ ਟ੍ਰੇਲਰ, ਫੀਚਰਡ ਵੀਡੀਓਜ਼, ਲਿੰਕ ਅਤੇ ਲੇਆਊਟ। ਸੈਟਿੰਗਸ ਟੈਬ ਵਿੱਚ ਤੁਸੀਂ ਡਿਫਾਲਟ ਲੈਂਗੁਏਜ ਚੇਂਜ ਕਰ ਸਕਦੇ ਹੋ, ਅਪਲੋਡ ਡਿਫਾਲਟ ਟਾਈਟਲ, ਟੈਗ, ਵਿਜ਼ਿਬਿਲਟੀ, ਪਰਮਿਸ਼ਨ, ਚੈਨਲ ਕੀਵਰਡ, ਐਡਸੈਂਸ ਲਿੰਕ। ਤਾਂ ਦੋਸਤੋ ਇਹ ਸੀ YouTube ਸਟੂਡੀਓ ਦੀ ਫੁੱਲ ਗਾਈਡ ਨਵੇਂ ਕ੍ਰੀਏਟਰ ਲਈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕੋਈ ਵੀ ਸਵਾਲ ਹੋਵੇ ਤਾਂ ਹੇਠਾਂ ਕਮੈਂਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।